प्यारे इन बिद मिलन ना जा मैं किए कर्म अनेका हार पर्यो स्वामी के द्वारा दीजै बुद्ध विवेका हार पर्यो स्वामी के द्वारा दीजै बुद्ध विवेका जतन बहुत मैं कर रहो मिट्यो ना मन को जतन बहुत मैं कर रहे हो मिट्यो ना मन को दुर्मत स्यो नानक फद्यो राख ले हो भगवान दुर्मत स्यो नानक फद्यो राख ले हो भगवान कर कर थाका उपाव बहु तेरे नानक गरीब रखो हर मेरे नानक गरीब रखो हर मेरे राख पिता प्रभु मेरे राख पिता प्रभु मेरे राख पिता प्रभु राख पिता प्रभु मेरे राख पिता प्रभु मेरे प्रभु मेरे प्रभु मेरे राख पिता प्रभु मेरे मोहे मेरे गुण सब गुण ते मोहे मेरे गुण सब गुण ते मोहे मेरे सब गुण ते राख पिता प्रभु मेरे राख पिता प्रभु मेरे राख पिता प्रभु मेरे राख पिता प्रभु मेरे मोहे मेरे सब गुण ते मोहे मेरे सब गुण ते सब गुण ते ठाकुर मेरे सब गुण तेरे ठाकुर मेरे मोहे मेरे गुण सब गुण तेरे राख पिता प्रभु
राख पिता प्रभ मेरे। इन पंचन मेरा मन जो बिगाड़ियो, पल पल हर जीते अंतर उधारियो। हे प्रभु जियो, ये तेरे पाए हुए पंज चोर मेरे मगर मैनु बहुत तंग करते हैं। ये बड़े ताकतवर हैं, बड़े उदंडी हैं, मिस्चीवियस हैं। मैं कल्ला गरीब, पंच विखादी एक गरीबा राखो राखड़ा है। प्रभु जीओ, मैं बड़े जोर लाए, बड़े जतन किए, पर ये मेरा पिछा नहीं छड़। कारण ये पाए तू, तू इन्हां मेरे मगर पाया है। जदों तक तू इन्हां नहीं मेरे मगरों हटाएगा, मैं इन्हां ते जित नहीं पा सकता। माया ममता करते लाई, एहो हुक्म कर सृष्ट उपाय। ए माया दी ममता काम क्रोध लोभ मोह अहंकार हे प्रभु तू आप लाई, ते आप ही तू इन्हां तों सानू बचाउणा है। तेरी बख्शिश तों बिना, तेरी मेहर तेरी कृपा तों बिना ये हट नहीं सकदे, मैं इन्हां तों बच नहीं सकता। इसलिए महाराज इसां अरदास करदे न, काम क्रोध लोभ झूठ निंदा इन ते आप छड़ावो, आप छड़ावो। ये ना किसे योग अभ्यास नाल हटदे न, ना ये किसे उद्दम नाल हटदे न, ना किसे दान पुन नाल हटदे न, ना ये किसी की सहायता नाल हटते हैं। प्रभु जीओ, ये तेरी बख्शिश तो बिना नहीं हट सकते। ये केवल बख्शिया होया की संगत विच तेरे गुण गाया हटते हैं। महाराज इतना बख्शिश करते हैं, इन ते राखे बाप ना माई, इन ते राखे मीत ना भाई, दरब सियाणप ना एह रहते, साध संग एह दुष्ट वस होते। इन्हां तों ना पिता बचा सकदा, ना मां बचा सकदी। इन ते राखे मीत ना भाई, ना मित्र बचा सकदा, ना भरा बचा सकदा। दरब सियाणप ना यह रहते, ना तो दौलत नाल यह वस विच आउंदे, ना सियाणपां चतराइयां नाल यह वस विच आउंदे। फिर महाराज किवें वस आउंदे? जवाब देंदे ने, साध संग एह दुष्ट वस होते। ये जिहड़े दुष्ट हन, काम क्रोध लोभ मोह अहंकार, ये बख्शिया होयां दी संगत कीतियां, उन्हां दा संग कीतियां बस विच आउंदे। संत संग हर मन वसै। प्रभु दा प्रगटावा बख्शिया होयां दी संगत नाल हुंदा है। गुण बख्शिया होयां दी संगत विच गाए जा सकदे। अरदास साधु की संगत विच हो सकती है, सिमरन बख्शे हुए की संगत विच हो सकता है। प्रभु का सिमरन साध कै संग। इसलिए महाराज कहते हैं, संत जना मिल हर जस गायो, मिल साध संगत भज केवल नाम।
ਪ੍ਰਭੂ ਮੈਂ ਆਪਣਾ ਬੜਾ ਜ਼ੋਰ ਲਾਇਆ, ਪੰਚ ਵਿਖਾਦੀ ਏਕ ਗਰੀਬਾ ਰੱਖੋ ਰੱਖਣ ਹਾਰੇ, ਖੇਡ ਕਰੇ ਅਰ ਬਹੁਤ ਸੰਤਾਵੈ ਆਇਓ ਸਰਣ ਦੁਆਰੇ। ਇਹ ਬਹੁਤ ਤੰਗ ਕਰਦੇ ਨੇ, ਖੇਡ ਕਰੇ ਅਰ ਬਹੁਤ ਸੰਤਾਵੈ ਆਇਓ ਸਰਣ ਦੁਆਰੇ, ਇਸ ਲਈ ਮੈਂ ਤੇਰੀ ਸ਼ਰਨ ਆਇਆ, ਕਿਉਂਕਿ ਇਹ ਬੜੇ ਉਦੰਡੀ ਹਨ, ਇਹ ਬਹੁਤ ਤੰਗ ਕਰਦੇ ਹਨ, ਬਹੁਤ ਸਤਾਉਂਦੇ ਹਨ। ਪ੍ਰਭੂ ਮੈਂ ਆਪਣੇ ਵੱਲੋਂ ਬੜੀ ਕੋਸ਼ਿਸ਼ ਕੀਤੀ। ਕਰ ਕਰ ਹਾਰਿਓ ਅਨਕ ਬਹੁ ਪਾਤੀ, ਛੋਡੈ ਕਤਹੂ ਨਾਹੀ, ਆਪਣੇ ਵੱਲੋਂ ਮੈਂ ਬੜੇ ਯਤਨ ਕੀਤੇ ਪਰ ਯਤਨ ਕਰ ਕਰਕੇ ਹਾਰ ਗਿਆ। ਇਹ ਛੱਡਦੇ ਹੀ ਨਹੀਂ, ਮੇਰਾ ਪਿੱਛਾ ਨਹੀਂ ਛੱਡਦੇ, ਇੱਕ ਤੋਂ ਬਚਣ ਦੀ ਕੋਸ਼ਿਸ਼ ਕਰਦਾ, ਬਾਕੀ ਚਾਰ ਆ ਕੇ ਚਿੰਬੜ ਜਾਂਦੇ। ਏਕ ਬਾਤ ਸੁਣਤਾ ਕੀ ਓਟਾ, ਸਾਧ ਸੰਗ ਮਿੱਟ ਜਾਈ। ਇੱਥੇ ਵੀ ਮਹਾਰਾਜ ਇਹੀ ਮੋਹਰ ਲਾ ਰਹੇ ਕਿ ਮੈਂ ਜਦੋਂ ਬਖਸ਼ਿਆ ਹੋਇਆਂ ਦੀ ਸੰਗਤ ਵਿੱਚ ਉਹਨਾਂ ਦੀ ਪ੍ਰੇਰਣਾ ਦੇ ਨਾਲ ਮੈਨੂੰ ਇਹ ਬਾਣੀ ਸੁਣੀ ਵੀ ਸਾਧ ਸੰਗ ਮਿੱਟ ਜਾਈ, ਬਖਸ਼ਿਆ ਹੋਇਆਂ ਦੀ ਸੰਗਤ ਵਿੱਚ ਮਿੱਟ ਜਾਂਦੇ ਹਨ, ਮੈਂ ਤੇਰੀ ਸ਼ਰਨ ਆ ਗਿਆ ਪ੍ਰਭੂ। ਕਰ ਕਿਰਪਾ ਸੰਤ ਮਿਲੇ ਹੋਏ, ਤੇਰੀ ਕਿਰਪਾ ਹੋਈ, ਬਖਸ਼ਿਆ ਹੋਇਆਂ ਦਾ ਮਿਲਾਪ ਹੋਇਆ। ਉਹਨਾਂ ਨੇ ਕੀ ਕਿਹਾ ਕਿਉਂ? ਉਹਨਾਂ ਨੇ ਕਿਹਾ ਗੁਰਮੁਖਾ ਤੂੰ ਸਹੀ ਜਗ੍ਹਾ ਆ ਗਿਆ, ਹੌਸਲਾ ਰੱਖ, ਤੂੰ ਟਿਕਾਣੇ ਪਹੁੰਚ ਗਿਆ, ਹੁਣ ਇਹ ਤੇਰੇ ਪੰਜ ਚੋਰ ਤੈਨੂੰ ਤੰਗ ਨਹੀਂ ਕਰਨਗੇ। ਕਰ ਕਿਰਪਾ ਸੰਤ ਮਿਲੇ ਮੋਹੇ ਤਿੰਨ ਤੇ, ਧੀਰਜ ਪਾਇਆ, ਉਹਨਾਂ ਨੇ ਹੌਸਲਾ ਦਿੱਤਾ, ਧੀਰਜ ਵਧਾਇਆ। ਸੰਤੀ ਮੰਤ ਦਿਓ ਮੋਹੇ ਨਿਰਭਉ, ਉਹਨਾਂ ਸੰਤ ਜਨਾਂ ਨੇ, ਉਹਨਾਂ ਗੁਰਮੁਖਾਂ ਨੇ ਮੈਨੂੰ ਨਿਰਭਉ ਦਾ ਉਪਦੇਸ਼, ਮੰਤਰ ਉਪਦੇਸ਼ ਦਿੱਤਾ, ਗਿਆਨ ਦਿੱਤਾ, ਬਾਣੀ ਰਾਹੀਂ ਮੈਨੂੰ ਗੁਰੂ ਦਾ ਗਿਆਨ ਮਿਲਿਆ। ਫਿਰ ਮੈਂ ਕੀ ਕੀਤਾ? ਗੁਰ ਕਾ ਸ਼ਬਦ ਕਮਾਇਆ, ਉਸ ਸ਼ਬਦ ਦੀ ਮੈਂ ਫਿਰ ਕਮਾਈ ਕੀਤੀ। ਇੱਕ ਪ੍ਰੋਸੈਸ ਹੈ, ਇਸ ਪ੍ਰੋਸੈਸ ਚੋਂ ਹਰ ਗੁਰਮੁਖ ਨੂੰ ਨਿਕਲਣਾ ਪਏਗਾ ਜੇ ਉਹਨੇ ਰੱਬ ਨੂੰ ਮਿਲਣਾ। ਰੱਬ ਨੂੰ ਮਿਲਣ ਦਾ ਪ੍ਰੋਸੈਸ ਇਹੀ ਹੈ, ਮਨੁੱਖ ਆਪਣੇ ਯਤਨ ਕਰੇਗਾ, ਯਤਨ ਹਾਰੇਗਾ, ਰੱਬ ਦੇ ਅੱਗੇ ਅਰਦਾਸ ਕਰੇਗਾ, ਕਿਸੇ ਬਖਸ਼ੇ ਹੋਏ ਦਾ ਮਿਲਾਪ ਹੋਏਗਾ, ਉਹ ਬਖਸ਼ਿਆ ਹੋਇਆ ਗੁਰਬਾਣੀ ਰਾਹੀਂ ਗੁਰੂ ਦਾ ਗਿਆਨ ਬਖਸ਼ਿਸ਼ ਕਰੇਗਾ ਅਤੇ ਗੁਰਬਾਣੀ ਦੀ ਕਮਾਈ ਕਰਵਾਏਗਾ, ਦ੍ਰਿੜ ਕਰਵਾਏਗਾ। ਜਦੋਂ ਬਾਣੀ ਦ੍ਰਿੜ ਹੋ ਜਾਏਗੀ, ਜੀਵਨ ਦਾ ਆਧਾਰ ਬਣੇਗੀ, ਮਨ ਨਿਰਮਲ ਹੋਏਗਾ, ਨਿਰਮਲ ਮਨ ਪਰਮਾਤਮਾ ਵਿੱਚ ਲੀਨ ਹੋਏਗਾ। ਪ੍ਰੋਸੈਸ ਇਹੀ ਹੈ, ਹੋਰ ਕੋਈ ਪ੍ਰੋਸੈਸ ਗੁਰਬਾਣੀ ਨਹੀਂ ਬਣੇ। ਸੰਤੀ ਮੰਤ ਦਿਓ ਮੋਹ ਨਿਰਭਉ, ਗੁਰ ਕਾ ਸ਼ਬਦ ਕਮਾਇਆ, ਗੁਰੂ ਦਾ ਸ਼ਬਦ ਕਮਾਇਆ, ਫਿਰ ਰਿਜ਼ਲਟ ਕੀ ਨਿਕਲਿਆ, ਨੈਗੇਟਿਵ ਕਿ ਪੋਜ਼ਿਟਿਵ? ਗੁਰੂ ਪੰਚਮ ਪਾਤਸ਼ਾਹ ਕਹਿੰਦੇ ਨੇ ਪੋਜ਼ਿਟਿਵ। ਜੀਤ ਲਏ ਓਏ ਮਹਾਂ ਬਿਖਾਦੀ, ਉੱਤੇ ਕੀ ਅਰਦਾਸ ਕਰ ਰਹੇ ਸਨ? ਪੰਚ ਬਿਖਾਦੀ ਏਕ ਗਰੀਬਾ ਰੱਖੋ ਰੱਖਣ ਹਾਰੇ, ਰੱਬਾ ਰੱਖ ਲੈ ਇਹਨਾਂ ਤੋਂ ਬਚਾ ਲੈ, ਇਹ ਬਹੁਤ ਤੰਗ ਕਰਦੇ ਆ। ਅਤੇ ਹੁਣ ਕਹਿੰਦੇ ਨਾ ਜੀਤ ਲਏ ਓਏ ਮਹਾਂ ਬਿਖਾਦੀ, ਹੁਣ ਮੈਂ ਇਹ ਜਿਹੜੇ ਮਹਾਂ ਬਿਖਾਦੀ ਸਨ ਇਹ ਇਹਨਾਂ ਨੂੰ ਮੈਂ ਹੁਣ ਜਿੱਤ ਲਿਆ। ਜੀਤ ਲਏ ਓਏ ਮਹਾਂ ਬਿਖਾਦੀ, ਕਿਵੇਂ? ਸਹਿਜ ਸੁਹੇਲੀ ਬਾਣੀ, ਸਹਿਜ ਦੇਣ ਵਾਲੀ, ਸੁੱਖ ਦੇਣ ਵਾਲੀ ਬਾਣੀ ਦੀ ਜਦੋਂ ਮੈਂ ਕਮਾਈ ਕੀਤੀ ਅਤੇ ਫਿਰ ਇਹਨਾਂ ਪੰਜਾਂ ਚੋਰਾਂ ਨੂੰ ਮੈਂ ਜਿੱਤ ਲਿਆ। ਜੀਤ ਲਏ ਓਏ ਮਹਾਂ ਬਿਖਾਦੀ, ਸਹਿਜ ਸੁਹੇਲੀ ਬਾਣੀ, ਕਹੋ ਨਾਨਕ ਮਨ ਭਇਆ ਪ੍ਰਗਾਸਾ। ਨਾਨਕ ਕਹਿੰਦਾ ਹੈ ਕਿ ਹੁਣ ਮੇਰਾ ਮਨ ਪ੍ਰਕਾਸ਼ਮਾਨ ਹੋ ਗਿਆ, ਛਿੜਾਓ ਵਿਚਾਰ ਪਾਇਆ ਪਦ ਨਿਰਵਾਣੀ,
ਨਿਰਵਾਣ ਪਦ ਪ੍ਰਾਪਤ ਹੋ ਗਿਆ। ਨਿਰਵਾਣ ਅਵਸਥਾ ਉਹ ਹੈ ਜਿੱਥੇ ਵਾਸ਼ਨਾਵਾਂ ਪ੍ਰਭਾਵਿਤ ਨਹੀਂ ਕਰਦੀਆਂ, ਮਾਇਆ ਮਨ ਨੂੰ ਪ੍ਰਭਾਵਿਤ ਨਹੀਂ ਕਰਦੀ, ਸਹਿਜ ਅਵਸਥਾ ਹੈ, ਮਨ ਅਡੋਲ ਰਹਿੰਦਾ। ਕਿਸੇ ਤਰ੍ਹਾਂ ਦਾ ਵੀ ਮਾਇਆ ਦਾ ਸਰੂਪ ਮਨ ਨੂੰ ਡੁਲਾਏਮਾਨ ਨਹੀਂ ਕਰਦਾ, ਆਪਣੇ ਵੱਲ ਖਿੱਚਦਾ ਨਹੀਂ, ਇਹ ਮਨ ਮਾਇਆ ਤੋਂ ਉਪਰਾਮ ਹੋ ਜਾਂਦਾ ਹੈ, ਹੁਣ ਮਾਇਆ ਦੇ ਅਧੀਨ ਨਹੀਂ, ਹੁਣ ਮਾਇਆ ਇਹਦੇ ਅਧੀਨ ਹੈ। ਮਾਇਆ ਪਦ ਨਿਰਵਾਣੀ ਨਿਰਵਾਣ ਪਦ ਪ੍ਰਾਪਤ ਹੋ ਗਿਆ ਜਿੱਥੇ ਵਾਸ਼ਨਾਵਾਂ ਪ੍ਰਭਾਵਿਤ ਨਹੀਂ ਕਰਦੀ। ਗੁਰੂ ਅਰਜਨ ਦੇਵ ਪਾਤਸ਼ਾਹ ਇਹ ਤਰੀਕਾ ਦੱਸਦੇ ਹਨ। ਕਬੀਰ ਸਾਹਿਬ ਵੀ ਇਹੀ ਗੱਲ ਕਹਿੰਦੇ ਨੇ, ਕਿਉਂ ਛੂਟੋ ਕੈਸੇ ਤਰੋਂ ਭਵਜਲ ਨਿਧ ਭਾਰੀ, ਰਾਖ ਰਾਖ ਮੇਰੇ ਬੀਠਲਾ ਜਨ ਸ਼ਰਨ ਤੁਮਾਰੇ। ਕਬੀਰ ਸਾਹਿਬ ਵੀ ਕਹਿੰਦੇ ਨੇ ਮੈਂ ਬਹੁਤ ਯਤਨ ਕੀਤੇ, ਕਿਹੜੇ ਕਿਹੜੇ ਯਤਨ ਕੀਤੇ, ਗ੍ਰਹਿ ਤਜ ਬਨ ਖੰਡ ਜਾਈਏ ਚੁਨ ਖਾਈਏ ਕੰਧਾ, ਮੈਂ ਘਰ ਬਾਰ ਛੱਡ ਦਿੱਤਾ, ਜੰਗਲਾਂ 'ਚ ਚਲਾ ਗਿਆ ਵੀ ਸ਼ਾਇਦ ਉੱਥੇ ਮੈਨੂੰ ਤੰਗ ਨਾ ਕਰਨ, ਉੱਥੇ ਵਿਕਾਰ ਨਾ ਆਉਣ। ਪਰ ਮਹਾਰਾਜ ਕਹਿੰਦੇ ਨੇ ਅੱਜ ਹੂੰ ਵਿਕਾਰ ਨਾ ਛੋਡਈ ਪਾਪੀ ਮਨ ਮੰਦਾ, ਫਿਰ ਵੀ ਇਹ ਪਾਪੀ ਮਨ ਭੈੜਾ ਮਨ ਫਿਰ ਵੀ ਵਿਕਾਰਾਂ 'ਚ ਫਸਿਆ। ਅੱਜ ਹੂੰ ਵਿਕਾਰ ਨਾ ਛੋਡਈ ਪਾਪੀ ਮਨ ਮੰਦਾ, ਵਿਖੈ ਵਿਖੈ ਕੀ ਬਾਸਨਾ ਤਜੀ ਨਾ ਜਾਈ, ਅਨਕ ਯਤਨ ਕਰ ਰਾਖੀਏ ਫਿਰ ਫਿਰ ਲਪਟਾਈ। ਇਹ ਤਰ੍ਹਾਂ ਤਰ੍ਹਾਂ ਦੀ ਜ਼ਹਿਰ ਮਾਇਆ ਦੀ ਵਾਸ਼ਨਾ ਇਹ ਛੱਡੀ ਨਹੀਂ ਜਾਂਦੀ, ਆਪਣੇ ਯਤਨਾਂ ਨਾਲ ਨਹੀਂ ਛੱਡੀ ਜਾਂਦੀ। ਅਨਕ ਯਤਨ ਕਰ ਰਾਖੀਏ ਫਿਰ ਫਿਰ ਲਪਟਾਈ, ਜਿੰਨੇ ਯਤਨ ਕਰੀਏ ਇਹਨਾਂ ਤੋਂ ਬਚਣ ਦੇ ਇਹ ਫਿਰ ਆ ਕੇ ਚਿੰਬੜਦੀ ਹੈ। ਜਰਾ ਜੀਵਨ ਜੋ ਬਨ ਗਿਆ ਕਿਛ ਕੀਆ ਨਾ ਨੀਕਾ, ਇਹ ਜੀਅਰਾ ਨਿਰਮੋਲ ਕੋ ਕੌਡੀ ਲਗ ਮੀਕਾ। ਬੜਾ ਕੀਮਤੀ ਜਨਮ ਸੀ, ਕੌਡੀਆਂ ਦੇ ਭਾਅ ਵਿਕਦਾ ਜਾ ਰਿਹਾ, ਪ੍ਰਭੂ ਤੂੰ ਬਖਸ਼ਿਸ਼ ਕਰ, ਤੇਰੀ ਬਖਸ਼ਿਸ਼ ਤੋਂ ਬਿਨਾਂ ਗੱਲ ਬਣਨੀ। ਕਬੀਰ ਸਾਹਿਬ ਇੱਕ ਥਾਂ ਹੋਰ ਕਹਿੰਦੇ ਰਾਖ ਲਿਓ ਹਮਤੇ ਵਿਗੜੀ, ਖੇਡ ਵਿਗੜ ਗਈ ਰੱਬਾ ਇਹ ਜੀਵਨ ਰੂਪੀ ਖੇਡ ਮੇਰੇ ਕੋਲੋਂ ਵਿਗੜ ਗਈ, ਸੀਲ ਧਰਮ ਜਾਂ ਭਗਤ ਨਾ ਕੀਨੀ ਹੋ ਅਭਿਮਾਨ ਟੇਢ ਪਗੜੀ। ਅਭਿਮਾਨੀ ਹੋ ਗਿਆ, ਗਲਤ ਰਸਤੇ ਪੈ ਗਿਆ, ਟੇਢੀ ਪਗੜੀ ਪਗਡੰਡੀ ਟੇਢੇ ਰਸਤੇ ਪੈ ਗਿਆ, ਗਲਤ ਰਸਤੇ ਪੈ ਗਿਆ, ਪ੍ਰਭੂ ਬਖਸ਼ਿਸ਼ ਕਰੋ। ਸਿਫਤ ਔਰ ਅਰਦਾਸ ਇਹ ਦੋ ਸਿਧਾਂਤ ਬਾਣੀ ਦੇ ਸਾਨੂੰ ਸਮਝਾਏ ਹਨ। ਨਾਨਕ ਤੇਰਾ ਬਾਣੀਆਂ ਤੂੰ ਸਾਹਿਬ ਮੈਂ ਰਾਸ, ਮਨ ਤੇ ਧੋਖਾ ਤਾਂ ਲਹਿ ਜਾਂ ਸਿਫਤ ਕਰੀ ਅਰਦਾਸ, ਤੂੰ ਸੱਚਾ ਸਾਹਿਬ ਸਿਫਤ ਵਾਲਿਓ ਜਿਨ ਕੀਤੀ ਸੋ ਪਾਰ ਪਿਆ, ਜਿਸਨੇ ਤੇਰੀ ਸੁੰਦਰ ਸਿਫਤ ਕੀਤੀ ਉਹ ਇਹ ਭਵ ਸਾਗਰ ਪਾਰ ਉਤਰ ਗਿਆ। ਹੋਰ ਕੋਈ ਤਰੀਕਾ ਬਾਣੀ ਪ੍ਰਵਾਨ ਨਹੀਂ ਕਰਦੀ, ਇਸ ਲਈ ਰਲ ਕੇ ਅਰਦਾਸ ਕਰੀਏ। ਤਾਂ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜਾਚ ਦੱਸਦੇ ਹਨ ਵੀ ਇਸ ਤਰ੍ਹਾਂ ਅਰਦਾਸ ਕਰੋ, ਰਾਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਕੁਝ। ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਸਭ ਗੁਣ ਤੇਰੇ, ਸਭ ਗੁਣ ਤੇਰੇ, ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ, ਪੰਚ ਦੇਖਾ ਦੀ
एक गरीबा पंच एक गरीबा पंच दिखा दी एक गरीबा राखो करम अनेका
स्वामी के द्वार हार परो स्वामी के द्वार की जय बोध दिवे Oh, Lord, God.
जवान काम करो दलो मोह का निहत्थे कर दित ढालिया मैं निहत्थे पांच जवान मैं गुरथप खथापी दिती कन जी गुरु की बख्शिश हुई मैं बख्शिया होया दी संगत मिली मैं उदे च तेरे गुण गाए ते फिर ये पांच चोर मैं ढाले इन्हां नूं मैं लम्मा पा लिया निहत्थे कर दिते हुणे मेरे ते वार नहीं निहत्थे पंज जवान मैं निहत्थे पंज जवान मैं गुर थापे दित्ते कन लाए कोई महामेखाले जीत लाए कोई महामेखाले सहज सोहेले बानी सहज भया परगासा मन भया परगासा कहो नानक मन भया परगासा कहो नानक मन भया परगासा पाया पद निर्वाणी
ਵਾਹਿਗੁਰੂ ਜੀ ਕੀ ਫਤਿਹ।